29 मार्च सन 1849 नूं अंग्रेज़ां ने पूर्ण तौर पर पंजाब दे उत्ते कब्जा कर लिया। उह दिन आया जदों 1914 नूं विश्व की जंग पहली जिहड़ी शुरू हुई, जिस विच पंजाबियां ने बहुत वड्डा साथ दिता। और जदों 1918 नूं इह जंग जीती गई तो पंजाब दे लोकां नूं इह अहसास होया कि हुण असीं जंग विच साथ दिता, अंग्रेज़ सानूं आजादी दे देवेगा। इस दे उल्ट उन्हें फौज विचों छाटी कर दिती और रोल एक्ट कानून पास कर दिता जो अज दे NSA वर्गा। इस एक्ट के खिलाफ फिर जदोजहद शुरू हुई, जाने कि मूवमेंट शुरू हुई कि यह एक्ट पास ना होण दिता जाए। उस विच भी अंग्रेज़ ने पंजाब के लोगों के उत्ते अमृतसर की धरती से बड़ा तशद्दुद किया। और इतों तक कि देश के दे आज़ादी घुलाटिए जिहड़े सन, जिहड़े अंग्रेज़ तो आज़ादी मंग रहे सन, डॉक्टर सतपाल, डॉक्टर सैफुद्दीन किचलू, इन्हों गिरफ़्तार कर लिया। इन्हों गिरफ़्तारी तो छुड़ाने वास्ते फिर उस वेले भारी रोस मुजहरे हुए और एक व्यूहत बना दिती गई कि 13 अप्रैल सन 1919 नूं विसाखी का पूर्व नेड़े आ रहा, तो उस वेले विसाखी के पूर्व के उत्ते हरिमंदर साहब गुरु रामदास के चरणों में तमाम संगत जुड़नगियां। तो देश के उस वेले तमाम लीडर ने जलियांवाले बाग के अंदर जिहड़ा है एक जलसा मिथण की जिहड़ी है तैयारी आरंभ कर दिती। जलसे दीआं तैयारियां आरंभ हुंदियां जा रहियां और सात संगत इधर अमृतसर के डिप्टी कमिश्नर जिहड़ा पुलिस के बहुत सख्त अफसर से डिप्टी कमिश्नर, इन्हें पंजाब के हालातों पर नज़र मारी। तो एक चिट्ठी पंजाब के सर माइकल अडवैर नूं लिखी कि किसी भी हालत के जलियांवाले बाग के अंदर इन्हां लोकां दा, जिहड़े लोग आज़ादी कूकदे ने, इन्हां दा इकट्ठ ना होवे। उस वेले सर माइकल अडवैर ने जलंधर तो एक अंग्रेज़ अफसर जनरल डायर, जो बहुत सख्त सुभा का सी, उन्हूं अमृतसर के भेज दिता गया कि किसी भी तरह जो भी कुछ तुहानूं करना पै जे, इस जिहड़े लोग आज़ादी का रौला पा रहे, इस आवाज़ को बंद कर दिता जाए, इन्हों को कुचल दिता जाए। आओ मिथे हुए प्रोग्राम के मुताबिक 13 अप्रैल सन 1919 जलियांवाले बाग के अंदर बहुत वड्डा इकट्ठ होया। जदों जनरल डायर नूं ये रिपोर्टां मिल गई कि उत्थे लोगों का बहुत इकट्ठ हो गया, ये अपनी 199 नंबर पलटन, 49 नंबर पलटन, 53 नंबर पलटना लैके भारी फौज नाल लैके मशीन गन्ना अमृतसर के तंग बाज़ारां दे विचों दी हुंदा होया उस जलियांवाले बाग के अंदर पहुँचा। जदों वख वख आगू जड़े ने वख वख विषयां ते अपने विचार प्रगट कर रहे ने, इहदे कोल जरिया ना गया कोई भी, इन्हें साध संगत इत्थे आण के ऐलान नहीं किया कि जां गोलाबारी कर दिती जाएगी जां तुसीं भज जाओ। और निर्दोष ने हथे लोगों के उत्ते अन्नेवाह इन्हें गोलियां चलाउणियां शुरू कर दित्तियां। हुक्म दे के अपनी फौज को 10 मिनट गोली लगातार चलती है, 1650 रौंद जिहड़े दागे जाते हैं, 1300 तो वध लोग जिहड़े ने उह मौत की घाट उतार दिते जाते हैं, जिहदे विच 700 तो वध पंजाबी लोग ने। आओ साध संगत, फिर अमृतसर के करफ्यू लागू हो जाता। अगले दिन पुलिस का डिप्टी कमिश्नर सरदार हरबंस सिंह अटारी, जिन्हें ने 1904 सेंट्रल जतीमखाना खोलिया, सरदार शाम सिंह अटारी के परिवार का संबंध रखते हैं, इन्हों को सद्या गया कि तुहानू ये करफ्यू पास दे दिता जाता, तुसी जिहड़ियां लाशां की सांभ संभाल कर लो। अमृतसर में करफ्यू लग्या, किधरे भी बंदे का वजूद नज़र आता उन्हों मौत की घाट उतारिया जाता। और करफ्यू पास दिता गया तो जतीमखाने के जिहड़े नौजवान बच्चे ने वो फिर इन्हां लाशां की संभाल करते हैं, उन्हां दा आगू बनता सरदार ऊधम सिंह। आओ ऊधम सिंह की विचार करिए। सरदार ऊधम सिंह इहदा जन्म 26 दसंबर 1899 सुनाम जिला संगरूर विच होया। छोटे हुंदे दी माता जी साथ छड्ड गए, पिता जी उपली फाटक ते रेलवे विच वी इन्हां दे सरदार टहल सिंह जी जिहड़े ने उह सर्विस करदे रहे। उन्हां ने आखिरकार नौकरी छड्ड दित्ती। अपने दो पुत्र सरदार ऊधम सिंह दा पहला नाम शेर सिंह है, इहदे भरा दा नाम साधु सिंह है। इन्हां नूं लै के अमृतसर विखे आए। रस्ते विच इन्हां नूं बहुत सख्त बुखार हो जांदा। अमृतसर विच भैंसे वाले तला दे कोल ये आराम कर रहे हैं, तो लागे दो बच्चे खेड रहे हैं। एक साधु आउंदा इन्हां नूं अपने कोल लै जांदा इलाज के बहाने के नाल, और इन्हां दोवां बच्चियां नूं पाटे पुराने कपड़े पा के भीख मंगाउंदा। उस वेले जदों हरिमंदर साहब के लागे ये दोवें भरा मंग रहे ने, एक रागी जथा भाई शांगा सिंह दा, उन्हां दा नाल दा साथी भाई चंचल सिंह जी जिहड़े इन्हां बच्चियां नूं जाणदे ने, जिहड़े चाह पी रहे सी, उन्हां जदों इन्हां बच्चियां नूं वेख्या ते पछाण लिया। इन्हां बच्चियां ने भी जाके घुट के गल वकड़ी पाई, उन्हां नूं पुछदा है दूरों रिश्तेदारी दे विच्चों उन्हां दा चाचा लगदा सी, सारी उन्हूं जिहड़ी है अपने नाल होई बीती दसदे ने। इन्हां दे पिता नूं
ਨੂੰ ਗੁਰੂ ਤੇਗ ਬਹਾਦਰ ਹਸਪਤਾਲ ਵਿੱਚ ਡਾਕਟਰ ਸਰੂਪ ਸਿੰਘ ਦੀ ਵਾਰਡ ਵਿੱਚ ਦਾਖਲ ਕਰਾਇਆ ਜਾਂਦਾ, ਪਰ ਪਿਤਾ ਦੀ ਸਿਹਤ ਜ਼ਿਆਦਾ ਵਿਗੜ ਗਈ ਜਿਸ ਕਾਰਨ ਉਹ ਬਚ ਨਾ ਸਕੇ। ਇਹ ਜ਼ਿੰਮੇਵਾਰੀ ਦਾਗੀ ਜਥੇ ਦੇ ਸਿਰ 'ਤੇ ਪੈ ਗਈ। ਉਹਨਾਂ ਨੇ ਇਹਨਾਂ ਨੂੰ ਯਤੀਮਖਾਨੇ ਵਿੱਚ ਲਿਆ ਕੇ ਪੜ੍ਹਨ ਵਾਸਤੇ ਇੱਥੇ ਦਾਖਲ ਕਰਵਾ ਦਿੱਤਾ। ਔਰ ਯਤੀਮਖਾਨੇ ਦਾ ਅਸੂਲ ਸੀ ਕਿ ਇੱਕ ਹਫ਼ਤੇ ਦੇ ਅੰਦਰ ਜਿਹੜਾ ਵਿਦਿਆਰਥੀ ਹੈ ਉਹ ਅੰਮ੍ਰਿਤ ਛਕੇਗਾ। ਅਕਾਲ ਤਖ਼ਤ ਸਾਹਿਬ ਤੋਂ ਦੋਨਾਂ ਭਰਾਵਾਂ ਨੇ ਅੰਮ੍ਰਿਤ ਛਕਿਆ ਅਤੇ ਸਾਧ ਸੰਗਤ ਜਿਹੜਾ ਸ਼ੇਰ ਸਿੰਘ ਸੀ ਉਹਦਾ ਨਾਮ ਮੁਕਤਾ ਸਿੰਘ ਰੱਖਿਆ ਗਿਆ, ਜਿਹੜਾ ਸਾਧੂ ਸਿੰਘ ਸੀ ਉਹਦਾ ਨਾਮ ਮੁਕਤਾ ਸਿੰਘ ਰੱਖਿਆ ਗਿਆ ਅਤੇ ਸ਼ੇਰ ਸਿੰਘ ਦਾ ਨਾਮ ਊਧਮ ਸਿੰਘ ਰੱਖਿਆ ਗਿਆ। ਇੱਧਰ ਹਾਲਾਤ ਬਦਲਦੇ ਰਹੇ। 1913 ਨੂੰ ਇਹਦਾ ਵੱਡਾ ਭਰਾ ਨਮੂਨੀਏ ਬੁਖਾਰ ਦੇ ਨਾਲ ਉਹ ਵੀ ਆਪਣੇ ਭਰਾ ਦਾ ਸਾਥ ਛੱਡ ਗਿਆ। ਔਰ ਸਾਧ ਸੰਗਤ 1917 ਨੂੰ ਇਹਨੇ 10ਵੀਂ ਪਾਸ ਕਰ ਲਈ ਸਰਦਾਰ ਊਧਮ ਸਿੰਘ ਨੇ, ਔਰ ਬਸਰੇ ਇੱਕ ਡੇਢ ਕੁ ਸਾਲ ਇਹ ਨੌਕਰੀ ਕਰਦਾ ਰਿਹਾ। ਇੱਧਰ 1919 ਨੂੰ ਜਦੋਂ ਜਲ੍ਹਿਆਂਵਾਲੇ ਬਾਗ ਦਾ ਖੂਨੀ ਸਾਕਾ ਵਾਪਰਦਾ ਅਤੇ ਉਹਨਾਂ ਮੁੰਡਿਆਂ ਦੇ ਵਿੱਚ ਆਗੂ ਬਣ ਕੇ ਇਹ ਲਾਸ਼ਾਂ ਨੂੰ ਚੁੱਕਦਾ ਅਤੇ ਚੁੱਕਦਾ ਲਾਸ਼ਾਂ, ਇਹ ਸਾਧ ਸੰਗਤ ਇਹਦੇ ਮਨ ਦੇ ਅੰਦਰ ਇੰਨਾ ਵਿਰਾਗ ਆਉਂਦਾ ਔਰ ਇਹਦੀਆਂ ਨੈਣਾਂ ਵਿੱਚੋਂ ਛਮ ਛਮ ਕਰਕੇ ਅੱਥਰੂ ਵਗਦੇ ਨੇ ਅਤੇ ਦਿਲ ਅੰਦਰੋਂ ਆਵਾਜ਼ ਨਿਕਲੀ, ਇਹ ਊਧਮ ਸਿੰਘ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੰਡੇ ਬਾਟੇ ਦੀ ਪੋਲ ਲਈ ਹੈ ਅਤੇ ਹੁਣ ਸਤਿਗੁਰੂ ਕਿਰਪਾ ਕਰੇ ਜਿੰਨਾ ਚਿਰ ਤੱਕ ਤੂੰ ਇਸ ਅਡਵਹਿਰ ਨੂੰ ਮਾਰੇਗਾ ਨਹੀਂ ਤੇਰੇ ਅੰਦਰ ਦੀ ਜਿਹੜੀ ਅੱਗ ਉਹ ਠੰਡੀ ਨਹੀਂ ਹੋਵੇਗੀ। ਇਹਨੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕੀਤੀ, ਹੈ ਪਾਤਸ਼ਾਹ ਮੇਰੇ 'ਤੇ ਕਿਰਪਾ ਕਰੀ, ਮੈਂ ਉਨ੍ਹਾਂ ਚਿਰ ਤੱਕ ਨਾ ਮਰਾਂ ਜਿੰਨਾ ਚਿਰ ਤੱਕ ਜਿਸ ਨੇ ਇਹ ਖੂਨੀ ਕਾਂਡ ਵਾਪਰਿਆ, ਅੰਮ੍ਰਿਤਸਰ ਦੀ ਧਰਤੀ 'ਤੇ ਨਿਰਦੋਸ਼ਾਂ ਦਾ ਖੂਨ ਵਹਾਇਆ, ਉਹਨੂੰ ਮੈਂ ਸਜ਼ਾ ਨਾ ਦੇ ਲਵਾਂ, ਉਹਨਾਂ ਚਿਰ ਤੱਕ ਮੈਨੂੰ ਜਿੰਦਾ ਰੱਖੀ। ਔਰ ਸਰਦਾਰ ਊਧਮ ਸਿੰਘ ਫਿਰ ਕਈ ਆਜ਼ਾਦੀ ਘੁਲਾਟੀਆਂ ਨੂੰ ਮਿਲਦਾ ਔਰ ਸਾਧ ਸੰਗਤ 1922 ਨੂੰ ਇਹ ਫਿਰ ਅਫਰੀਕਾ ਦੇ ਦੌਰੇ 'ਤੇ ਜਾਂਦਾ, ਉੱਥੋਂ ਯੂਰਪ ਦੇਸ਼ਾਂ 'ਚ ਜਾਂਦਾ, ਅਮੈਰੀਕਾ 'ਚ ਜਾਂਦਾ, ਕਦੇ ਰੇਲਵੇ ਵਿੱਚ ਨੌਕਰੀ ਕਰਦਾ, ਕਦੇ ਹਵਾਈ ਜਹਾਜ਼ਾਂ ਦੇ ਕਾਰਖਾਨੇ ਵਿੱਚ ਨੌਕਰੀ ਕਰਦਾ। 1928 ਨੂੰ ਫਿਰ ਵਾਪਸ ਆ ਜਾਂਦਾ, ਫਿਰ ਇੱਥੇ ਗ੍ਰਿਫਤਾਰ ਹੁੰਦਾ, 4 ਸਾਲ ਦੀ ਜੇਲ੍ਹ ਦੀ ਸਜ਼ਾ ਕੱਟ ਕੇ। ਔਰ 1933 ਨੂੰ ਇਹਨੇ ਆਪਣਾ ਨਾਮ ਬਦਲਿਆ, ਸ਼ੇਰ ਮੁਹੰਮਦ ਸਿੰਘ ਆਜ਼ਾਦ ਰੱਖਿਆ ਔਰ ਪਾਕਿਸਤਾਨ ਹਲਾਹੌਰ ਤੋਂ ਇਹਨੇ 52753 'ਤੇ ਜਿਹੜਾ ਇਹਦਾ ਪਾਸਪੋਰਟ ਨੰਬਰ ਆ ਉਹ ਇਹਨੇ ਆਪਣਾ ਬਣਾਇਆ ਅਤੇ ਫਿਰ ਇਹਨੇ ਵਿਦੇਸ਼ ਜਾ ਕੇ ਆਪਣਾ ਜਿਹੜੀ ਅੰਦਰ ਦੀ ਪ੍ਰਤਿਗਿਆ ਸੀ ਉਹਨੂੰ ਪੂਰਾ ਕਰਨ ਵਾਸਤੇ ਫਿਰ ਸਾਧ ਸੰਗਤ ਇਹ ਭਾਰਤ ਨੂੰ, ਪੰਜਾਬ ਦੇਸ਼ ਨੂੰ ਛੱਡ ਕੇ ਅਤੇ ਸਾਧ ਸੰਗਤ ਕਈ ਦੇਸ਼ਾਂ ਦਾ ਚੱਕਰ ਲਾਉਂਦਾ ਹੋਇਆ ਇਹ ਇੰਗਲੈਂਡ ਪਹੁੰਚ ਜਾਂਦਾ। ਸਿੰਘ ਸਭਾ ਗੁਰਦੁਆਰੇ ਦੇ ਅੰਦਰ ਇਹਨੇ ਭੇਸ ਬਦਲਿਆ ਹੋਇਆ, ਭੰਗਵੇਂ ਰੰਗ ਦੇ ਕੱਪੜੇ ਪਾਏ ਹੋਏ ਨੇ, ਸ਼ਿਵ ਸਿੰਘ ਜੋਲ ਨੂੰ ਮਿਲਦਾ। ਸ਼ਿਵ ਸਿੰਘ ਜੋਲ ਉਸ ਗੁਰਦੁਆਰੇ ਦੇ ਪ੍ਰਧਾਨ ਨੇ, ਇਹਦੇ ਭੰਗਵੇਂ ਕੱਪੜੇ ਵੇਖ ਕੇ ਕਹਿੰਦੇ ਕੋਈ ਕਥਾ ਵਿਚਾਰ ਕਰੋਗੇ? ਕਹਿੰਦਾ ਨਹੀਂ। ਉਹ ਵੀ ਪਾਰਖੂ ਸੀ, ਉਹਨੇ ਵੇਖ ਲਿਆ ਕਿ ਇਹਦੇ ਅੰਦਰ ਕੁਝ ਹੋਰ ਭਾਵਨਾ। ਇੱਕ ਦਿਨ ਗੁਰਦੁਆਰੇ ਦੀ ਨੁੱਕਰੇ ਬੈਠਾ ਹੋਇਆ ਸਰਦਾਰ ਊਧਮ ਸਿੰਘ ਇੱਕ ਕੌਮੀ ਤਰਾਨਾ ਗਾ ਰਿਹਾ ਹੈ ਕਿ ਦੇਖਣਾ ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਦੇਖਣਾ ਹੈ ਜ਼ੋਰ ਕਿਤਨਾ ਬਾਜੂਏ ਕਾਤਲ ਮੇਂ ਹੈ। ਇਹ ਜਦੋਂ ਸ਼ਬਦ ਇਹਦੀ ਰਸਨਾ ਤੋਂ ਸਰਦਾਰ ਸ਼ਿਵ ਸਿੰਘ ਨੇ ਸੁਣੇ, ਫਿਰ ਇਹਨੂੰ ਪੁੱਛਦਾ ਤੂੰ ਕੌਣ ਹੈ, ਕਿਸ ਮਕਸਦ ਲਈ ਆਇਆ? ਇਹ ਸਾਰਾ ਕੁਝ ਦੱਸਦਾ, ਉਹ ਆਪਣੇ ਵਾਸਤੇ ਆਪਣੇ ਲਈ ਕੁਝ ਦੱਸਦਾ ਕਿ ਸ਼ਿਵ ਸਿੰਘ ਜਿਹੜਾ ਹੈ ਅਤੇ ਔਰ ਸਰਦਾਰ ਊਧਮ ਸਿੰਘ ਆਪਣੇ ਵਿਚਾਰ ਪ੍ਰਗਟ ਕਰਦਾ। ਔਰ ਸਮਾਂ ਬੀਤਦਾ ਜਾ ਰਿਹਾ ਅਤੇ ਸਰਦਾਰ ਸ਼ਿਵ ਸਿੰਘ ਜੋਲ ਕਹਿੰਦੇ ਤੂੰ ਕਦੋਂ ਆਪਣੀ ਪ੍ਰਤਿਗਿਆ ਨੂੰ ਪੂਰਾ ਕਰੇਗਾ? ਅਤੇ ਕਹਿੰਦਾ ਹੁਣ ਬਸ ਸਮਾਂ ਨੇੜੇ ਆ ਗਿਆ। ਉੱਧਰੋਂ ਸਾਧ ਸੰਗਤ ਇਹਨੂੰ ਪਤਾ ਲੱਗਾ ਕਿ ਅੱਜ ਕੰਸਟਨ ਹਾਲ ਵਿੱਚ ਜਿਹੜੀ ਹੈ ਇੱਕ ਬਹੁਤ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਸਰਦਾਰ ਸ਼ਿਵ ਸਿੰਘ ਜੋਲ ਨੂੰ ਮਿਲਦਾ ਕਿ ਹੁਣ ਕੱਲ੍ਹ ਨੂੰ ਮੈਂ ਆਪਣੀ ਪ੍ਰਤਿਗਿਆ ਦੇ ਵਿੱਚ ਜਿਹੜਾ ਪ੍ਰਣ ਕੀਤਾ ਸੀ ਉਹ ਮੈਂ ਪੂਰਾ ਕਰ ਦੇਵਾਂਗਾ, ਮੈਨੂੰ ਐਂਟਰੀ ਪਾਸ ਲੈ ਦਿੱਤਾ ਜਾਵੇ। ਉਹ ਐਂਟਰੀ ਪਾਸ ਸਰਦਾਰ ਸ਼ਿਵ ਸਿੰਘ ਦੇ ਕੋਲ ਪਹਿਲਾਂ ਮਿਲਿਆ ਹੋਇਆ ਸੀ, ਉਹ ਇਸ ਨੂੰ ਦੇ ਦਿੱਤਾ ਗਿਆ। ਅੰਮ੍ਰਿਤ ਵੇਲੇ ਉੱਠਿਆ, 31 ਜੁਲਾਈ ਸਨ 1940 ਦਾ ਸਮਾਂ ਸੀ। ਇਹਨੇ ਨਿਤਨੇਮ ਦੀਆਂ ਬਾਣੀਆਂ ਦਾ ਜਾਪ ਕੀਤਾ ਅਤੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ। ਉਸੇ ਵੇਲੇ ਇਹਨੇ ਆਪਣਾ ਭੇਸ ਬਦਲਿਆ, ਅੰਗਰੇਜ਼ਾਂ ਵਾਲਾ ਕਾਲਾ ਕੋਟ ਪਹਿਨਿਆ ਅਤੇ ਸਾਧ ਸੰਗਤ ਆਪਣੇ ਇਹਨੇ ਕੋਟ ਦੀ ਜੇਬ ਵਿੱਚ ਵੀ ਗੋਲੀਆਂ, ਪੈਂਟ ਦੀ ਜੇਬ ਵਿੱਚ ਗੋਲੀਆਂ ਅਤੇ ਪਿਸਟਲ ਨਾਲ ਲੈ ਕੇ ਇਹ ਉੱਥੇ ਜਦੋਂ ਪਹੁੰਚਦਾ ਅਤੇ ਉਸ ਹਾਲ ਦੇ ਬਾਹਰ ਬਾਹਰ ਫਿਰ ਇੱਕ ਜਿਹੜਾ ਗਾਰਡ ਖਲੋਤਾ ਹੁੰਦਾ ਉਹ ਇਹਨੂੰ ਪੁੱਛਦਾ ਵਟ ਇਜ਼ ਯੂਅਰ ਨੇਮ? ਇਹ ਇੰਨਾ ਤੇਜ਼ ਤਾਰ ਰੋਸ਼ਨ ਦਿਮਾਗ ਦਾ, ਇਹਨੇ ਉਸੇ ਵੇਲੇ ਆਪਣਾ ਨਾਮ ਬਦਲਿਆ ਅਤੇ ਅੰਗਰੇਜ਼ਾਂ ਵਾਲਾ ਨਾਂ ਦੱਸਦਾ, ਮਾਈ ਨੇਮ ਇਜ਼ ਫਰੈਂਕ ਬ੍ਰਾਜ਼ੀਲ। ਉਹ ਫਿਰ ਇਹਦੀ ਸ਼ਨਾਖਤ ਕਰਦਾ ਅਤੇ ਇਹਨੂੰ ਕਹਿੰਦਾ ਹੈ ਕਿ ਯੂ ਕੈਨ ਗੋ ਇਨ, ਕਿ ਤੁਸੀਂ ਹੁਣ ਅੰਦਰ ਜਾ ਸਕਦੇ ਹੋ। ਸਾਧ ਸੰਗਤ ਜਦੋਂ ਫਿਰ ਸਰਦਾਰ ਊਧਮ ਸਿੰਘ ਅੰਦਰ ਜਾਂਦਾ, 150 ਕੁਰਸੀ ਖਚਾਖਚ ਭਰੀ ਹੋਈ ਹੈ, ਕੁਝ ਕੰਧਾਂ ਦੇ ਨਾਲ ਲੋਕ ਸੁਣ ਬੈਠੇ ਖਲੋਤੇ ਹੋਏ ਨੇ ਵਿਚਾਰ ਸੁਣਨ ਵਾਸਤੇ। ਸਭ ਤੋਂ ਪਹਿਲਾਂ ਸਾਧ ਸੰਗਤ ਇੱਕ ਅੰਗਰੇਜ਼ ਮੈਡਮ ਲੈਕਚਰ ਦਿੰਦੀ ਹੈ, ਉਸ ਤੋਂ ਬਾਅਦ ਸਰ ਲੂਈ ਜਿਹੜਾ 35 ਮਿੰਟ ਦਾ ਲੈਕਚਰ ਦਿੰਦਾ, ਜੈੱਟ ਲੈਂਡ ਲੈਕਚਰ ਦਿੰਦਾ, ਫਿਰ ਉਸ ਤੋਂ ਬਾਅਦ ਵਾਰੀ ਆ ਜਾਂਦੀ ਹੈ ਸਰ ਮਾਈਕਲ ਅਡਵੈਰ ਦੀ। ਉਹ ਫਿਰ ਅਫਗਾਨਿਸਤਾਨ ਦੇ ਮੁੱਦੇ 'ਤੇ ਬੋਲਦਾ ਕਿ ਜੇ ਅਫਗਾਨਿਸਤਾਨ ਦੇ ਲੋਕ ਆਜ਼ਾਦੀ ਮੰਗਦੇ
ਸਕਦੇ ਨੇ। ਇਹ ਵੀ ਜਿਹੜਾ ਹੈ ਇਸ ਦੇਸ਼ ਦੀ ਸੁਰੱਖਿਆ ਤਾਂ ਮੈਨੂੰ ਦਿੱਤੀ ਜਾਵੇ। ਜਿਸ ਤਰ੍ਹਾਂ ਭਾਰਤ ਦੇ ਲੋਕ ਇੰਡੀਅਨ ਡੋਗ ਆਜ਼ਾਦੀ ਮੰਗਦੇ ਸੀ, ਅਤੇ ਮੈਂ ਉਹਨਾਂ ਨੂੰ ਜਲ੍ਹਿਆਂ ਵਾਲੇ ਬਾਗ ਦੇ ਅੰਦਰ ਐਸੀ ਆਜ਼ਾਦੀ ਜਿਹੜੀ ਦਿੱਤੀ ਜਿਹੜੇ ਅੱਜ ਤੱਕ ਆਜ਼ਾਦ ਕਰਨਗੇ, ਔਰ ਮੈਨੂੰ ਅਫਗਾਨਿਸਤਾਨ ਦੀ ਜਿਹੜੀ ਹੈ ਇਹ ਸੌਂਪਣਾ ਕਰ ਦਿੱਤੀ ਜਾਵੇ, ਭਾਵ ਜ਼ਿੰਮੇਵਾਰੀ ਦੇ ਦਿੱਤੀ ਜਾਵੇ, ਅਤੇ ਮੈਂ ਵੀ ਇਹਨਾਂ ਨੂੰ ਐਸਾ ਸਬਕ ਸਿਖਾਵਾਂਗਾ ਕਿ ਘਰ ਘਰ ਜ਼ਿਲ੍ਹਿਆਂ ਵਾਲੇ ਦਾ ਬਾਗ ਬਣਾ ਦੇਵਾਂਗਾ, ਜਿਵੇਂ ਇੰਡੀਅਨ ਡੋਗ ਨੂੰ ਸਜ਼ਾ ਦਿੱਤੀ। ਜਦੋਂ ਇਹ ਗੱਲਾਂ ਕਰ ਰਿਹਾ ਤਾਂ ਇੰਨੇ ਚਿਰ ਨੂੰ ਸਰਦਾਰ ਊਧਮ ਸਿੰਘ ਆਪਣੀ ਲਾਈਨ ਤੋਂ ਚੱਲਦਾ ਹੋਇਆ ਥੋੜ੍ਹਾ ਥੋੜ੍ਹਾ ਅੱਗੇ ਆਇਆ। ਸਰ ਮਾਈਕਲ ਅਡਵਾਇਰ ਦੇ ਕੋਲ ਜਦੋਂ ਸਟੇਜ ਦੇ ਸਾਹਮਣੇ ਪਹੁੰਚਿਆ, ਉਹਨੇ ਵੇਖਿਆ ਕਿ ਨੌਜਵਾਨ ਲਾਗੇ ਆਇਆ। ਕਹਿੰਦਾ, ਯੰਗ ਮੈਨ, ਕੁਐਸਚਨ, ਤੁਸੀਂ ਕੋਈ ਪੁੱਛਣਾ ਚਾਹੁੰਦੇ ਹੋ, ਕੋਈ ਕੁਐਸਚਨ ਕਰਨਾ ਚਾਹੁੰਦੇ ਹੋ? ਅਤੇ ਸਰਦਾਰ ਊਧਮ ਸਿੰਘ ਨੇ ਆਪਣੇ ਦਿਲ ਵਿੱਚ ਠਾਣ ਲਈ। ਸਰਦਾਰ ਊਧਮ ਸਿੰਘ ਕਹਿੰਦਾ, ਸੇਮ ਟੂ ਯੂ ਰਿਪੀਟ, ਕਿ ਜੋ ਤੁਸਾਂ ਨੇ ਕਿਹਾ ਇੱਕ ਵਾਰੀ ਫਿਰ ਰਿਪੀਟ ਕਰ। ਜਦੋਂ ਇਹ ਫਿਰ ਰਿਪੀਟ ਕਰਦਾ, ਤਾੜੀਆਂ ਵੱਜਦੀਆਂ, ਕਿ ਲੋਕ ਇਹ ਸੋਚਦੇ ਨੇ ਕਿ ਇਹ ਨੌਜਵਾਨ ਇਹਦੇ ਲੈਕਚਰ ਤੋਂ ਬੜਾ ਖੁਸ਼ ਹੁੰਦਾ। ਜਦੋਂ ਉਹਨੇ ਕਿਹਾ ਕਿ ਮੈਂ ਘਰ ਘਰ ਜ਼ਿਲ੍ਹਿਆਂ ਵਾਲੇ ਦਾ ਬਾਗ ਬਣਾ ਦੇਵਾਂਗਾ, ਅਫਗਾਨਿਸਤਾਨ ਦੀ ਵੀ ਜਿਹੜੀ ਹੈ ਮੂਵਮੈਂਟ ਮੇਰੇ ਹੱਥਾਂ ਵਿੱਚ ਦਿੱਤੀ ਜਾਵੇ, ਉਸੇ ਵੇਲੇ ਸਰਦਾਰ ਊਧਮ ਸਿੰਘ ਦੇ ਸਾਹਮਣੇ ਉਹ ਖੂਨੀ ਕਾਂਡ ਜਿਹੜਾ ਉਹਨੇ ਇੱਕ ਇੱਕ ਕਰਕੇ ਲਾਸ਼ਾਂ ਚੁੱਕੀਆਂ ਸਨ ਜ਼ਿਲ੍ਹਿਆਂ ਵਾਲੇ ਬਾਗ ਦਾ ਸਾਕਾ, ਉਹ ਸਾਰਾ ਦ੍ਰਿਸ਼ ਫਿਲਮ ਦੀ ਤਰ੍ਹਾਂ ਉਹਦੀ ਅੱਖਾਂ ਵਿੱਚ ਆਇਆ। ਉਹਦੇ ਖੂਨ ਨੇ ਉਬਾਲਾ ਖਾਧਾ, ਉਹਦੇ ਨੇਤਰ ਲਾਲ ਹੋ ਗਏ, ਉਹਨੇ ਮੱਥੇ 'ਤੇ ਵੱਟ ਪਾਏ, ਉਹਨੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਜੜ ਕਰਕੇ ਆਪਣੀ ਕੋਟ ਦੀ ਜੇਬ ਵਿੱਚੋਂ ਪਿਸਟਲ ਕੱਢ ਕੇ ਦੋ ਗੋਲੀਆਂ ਉਹਨੇ ਜਨਰਲ ਸਰ ਮਾਈਕਲ ਅਡਵਾਇਰ ਦੇ ਜਿਹੜੀਆਂ ਦਿਲ ਵਿੱਚ ਮਾਰੀਆਂ, ਔਰ ਸਾਧ ਸੰਗਤ ਜਿਹੜਾ ਜੈਟਲੈਂਡ ਸੀ ਉਹਦੇ ਪੇਟ ਵਿੱਚ ਦੋ ਗੋਲੀਆਂ ਮਾਰੀਆਂ, ਸਰ ਲੂਈ ਦੀਆਂ ਦੋ ਗੋਲੀਆਂ ਉਹਨੇ ਵੱਖੀ ਵਿੱਚ ਮਾਰੀਆਂ, ਔਰ ਇਹ 6 ਗੋਲੀਆਂ ਚਲਾ ਕੇ ਉਹਨੇ ਆਪਣਾ ਪਿਸਟਲ ਸੁੱਟ ਦਿੱਤਾ। ਕੁਝ ਵਿਦਵਾਨ ਲਿਖਦੇ ਨੇ ਕਿ ਲੋਕਾਂ ਨੇ ਉੱਥੇ, ਪੰਜਾਬੀ ਲੋਕ ਵੀ ਇਕੱਠੇ ਸੀ, ਉਹਨਾਂ ਆਖਿਆ ਤੂੰ ਭੱਜ ਜਾ ਭੇਸ ਬਟਾਲਾ। ਉਹਨੇ ਆਖਿਆ, ਨਹੀਂ, ਮੈਂ ਜਿਸ ਮਕਸਦ ਵਾਸਤੇ 21 ਸਾਲ ਭਟਕਦਾ ਰਿਹਾ ਉਹ ਮਕਸਦ ਅੱਜ ਮੇਰਾ ਪੂਰਾ ਹੋ ਗਿਆ, ਹੁਣ ਮੈਂ ਕਿਤੇ ਨਹੀਂ ਜਾਵਾਂਗਾ, ਮੈਨੂੰ ਗ੍ਰਿਫਤਾਰ ਕਰ ਲਓ, ਮੇਰੇ ਤੋਂ ਡਰੋ ਨਾ। ਇਹਨੇ ਆਪਣਾ ਪਿਸਟਲ ਸੁੱਟ ਦਿੱਤਾ, ਫਿਰ ਆਪ ਦੱਸਿਆ ਇਹਨੇ ਕਿ ਮੈਂ 6 ਗੋਲੀਆਂ ਚਲਾਈਆਂ, 2 ਗੋਲੀਆਂ ਸਰ ਮਾਈਕਲ ਅਡਵਾਇਰ ਦੀ ਦਿਲ ਵਿੱਚ ਵੱਜੀਆਂ, ਉਹ ਤਾਂ ਨਹੀਂ ਬਚ ਸਕਦਾ, ਹੋ ਸਕਦਾ ਜੈਟਲੈਂਡ ਵੱਜ ਜੇ, ਉਹਦੇ ਪੇਟ ਵਿੱਚ ਗੋਲੀਆਂ ਵੱਜੀਆਂ, ਸ਼ਾਇਦ ਡਾਕਟਰ ਬਚਾ ਲੈਣ, ਸਰ ਲੂਈ ਦੇ 2 ਗੋਲੀਆਂ ਵੱਖੀ ਵਿੱਚ ਵੱਜੀਆਂ, ਪਰ ਇਹ ਨਹੀਂ ਬਚੇਗਾ। ਔਰ ਇਹਨੂੰ ਫਿਰ ਵੱਖ ਵੱਖ ਜੇਲ੍ਹਾਂ ਵਿੱਚ ਵੀ ਰੱਖਿਆ ਗਿਆ, ਔਰ ਸਾਧ ਸੰਗਤ ਪੈਂਟੋਵਿਲੇ ਦੀ ਜੇਲ੍ਹ ਵਿੱਚ ਇਹਨੂੰ ਰੱਖਿਆ ਗਿਆ। ਅੰਤਮ ਸਮੇਂ ਇਹਨੂੰ ਇੱਛਾ ਪੁੱਛੀ ਗਈ, ਇਹਨੇ ਸਰਦਾਰ ਸ਼ਿਵ ਸਿੰਘ ਜੋਲ ਕੋਲ ਨਿਤਨੇਮ ਗੁਰਬਾਣੀ ਦੇ ਗੁਟਕੇ ਮੰਗਾਏ, ਭੁੱਖ ਹੜਤਾਲ ਕੀਤੀ, ਅਤੇ ਜਦੋਂ ਇਹਨੂੰ ਫਾਂਸੀ ਚੜ੍ਹਾਉਣ ਲੱਗੇ ਨਾ, ਇਹਦਾ ਵਜ਼ਨ ਤੋਲਿਆ ਗਿਆ। ਜਿੱਦਣ ਇਹਨੂੰ ਜੇਲ੍ਹ ਦੇ ਅੰਦਰ ਗ੍ਰਿਫਤਾਰ ਕਰਦੇ ਨੇ ਉਦਣ ਇਹਦਾ ਵਜ਼ਨ ਕੁਝ ਸੀ, ਅਤੇ ਜਿੱਦਣ ਇਹਨੂੰ ਭੁੱਖ ਹੜਤਾਲ 'ਤੇ ਵੀ ਸੂਰਮਾ ਬਾਣੀ ਪੜਦਾ ਰਿਹਾ, ਕਿਉਂਕਿ ਉਹਦੇ ਅੰਦਰ ਚਾਹ ਸੀ, ਇਹਦਾ ਭਾਰ ਵੱਧ ਗਿਆ, ਕਿਉਂਕਿ ਉਹਨੂੰ ਅਫਸੋਸ ਹੀ ਨਹੀਂ ਸੀ, ਅਤੇ ਸਾਧ ਸੰਗਤ ਉਹਨੂੰ ਆਪਣੇ ਕੀਤੇ ਦੇ ਉੱਤੇ ਮਾਣ ਸੀ ਕਿ ਮੈਂ ਆਪਣੇ ਭਰਾਵਾਂ ਦੇ ਡੁੱਲੇ ਹੋਏ ਖੂਨ ਦਾ ਜਿਹੜਾ ਹੈ ਉਹ ਬਦਲਾ ਲੈਣਾ ਸੀ, ਉਹ ਬਦਲਾ ਮੈਂ ਲੈ ਲਿਆ, ਮੈਨੂੰ ਮੌਤ ਦਾ ਕੋਈ ਡਰ ਨਹੀਂ। ਉਹ ਸੂਰਮਾ ਦੇਸ਼ ਬਦਲੇ, ਕੌਮ ਬਦਲੇ, ਡੁੱਲੇ ਹੋਏ ਖੂਨ ਬਦਲੇ, ਗੁਰੂ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਦੇ ਇਨ ਬਿਨ ਸ਼ਬਦਾਂ ਦੇ ਪਹਿਰਾ ਦਿੰਦਾ ਹੋਇਆ 21 ਸਾਲ ਉਸ ਦਰਦ ਨੂੰ ਆਪਣੇ ਅੰਦਰ ਸੰਭਾਲ ਕੇ ਰੱਖਦਾ ਹੋਇਆ, ਜਦੋਂ ਐਨ ਮੌਕਾ ਆਇਆ ਤਾਂ ਆਪਣਾ ਉਹ ਡੁੱਲੇ ਹੋਏ ਖੂਨ ਦਾ ਬਦਲਾ ਲਿਆ, ਅਤੇ 31 ਜੁਲਾਈ ਸੰਨ 1940 ਨੂੰ ਉਹਨੂੰ ਪੈਂਟੋਵਿਲੇ ਦੀ ਜੇਲ੍ਹ ਦੇ ਅੰਦਰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਉਪਰੰਤ ਜਦੋਂ ਗਿਆਨੀ ਜੈਲ ਸਿੰਘ ਜੀ ਜਿਹੜੇ ਸਿੱਖ ਮਿਸ਼ਨਰੀ ਕਾਲਜ ਸ਼੍ਰੋਮਣੀ ਕਮੇਟੀ ਦੇ ਵਿਦਿਆਰਥੀ ਰਹੇ, ਜਦੋਂ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ, ਉਹਨਾਂ ਨੇ ਅਸਥੀਆਂ ਇਸ ਦੇਸ਼ ਵਿੱਚ ਲਿਆਂਦੀਆਂ ਔਰ ਦਿੱਲੀ ਵਿੱਚ ਰੱਖੀਆਂ ਗਈਆਂ। ਲੋਕਾਂ ਨੇ ਉਸ ਸ਼ਹੀਦ ਦੇ ਅਸਥੀਆਂ ਦੇ ਦਰਸ਼ਨ ਕੀਤੇ, ਪੰਜਾਬ ਦੇ ਵੀ ਵੱਡੇ ਵੱਡੇ ਸ਼ਹਿਰਾਂ ਵਿੱਚ ਉਸ ਅਸਥੀਆਂ ਨੂੰ ਖੜਿਆ ਗਿਆ। ਅੰਤ ਸਾਧ ਸੰਗਤ ਇਤਿਹਾਸਕਾਰ ਲਿਖਦੇ ਨੇ, ਹਿੰਦੂ ਵੀਰਾਂ ਨੇ, ਮੁਸਲਮਾਨ ਵੀਰਾਂ ਨੇ ਔਰ ਗੁਰਮਤ ਦੇ ਅਨੁਸਾਰ ਸਿੱਖ ਵੀਰਾਂ ਨੇ ਆਪੋ ਆਪਣੀ ਰੀਤੀ ਅਨੁਸਾਰ ਉਹਦੀਆਂ ਅਸਥੀਆਂ ਦੀ ਜਿਹੜੀ ਕਿਰਿਆ ਕਰ ਦਿੱਤੀ, ਔਰ ਉਹ ਦੇਸ਼ ਬਦਲੇ, ਕੌਮ ਬਦਲੇ, ਸੱਚ ਬਦਲੇ, ਹੱਕ ਬਦਲੇ, ਸੂਰਮਾ ਜਿਹੜਾ ਆਪਣਾ ਪ੍ਰਤਿਗਿਆ ਪੂਰੀ ਕਰਕੇ ਔਰ ਆਪਣੀ ਕੌਮ ਨੂੰ ਅੰਤਮ ਫਤਿਹ ਬੁਲਾ ਗਿਆ। ਇਹ ਸੀ ਸਰਦਾਰ ਊਧਮ ਸਿੰਘ ਦਾ ਦਾਸਤਾਨ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।